ਹਾਂਜੀ ਉਸਤਾਦ ਜੀ, ਕੀ ਹਾਲ ਚਾਲ ਹੈ? ਉਸਤਾਦ ਜੀ ਬੜੀਆਂ ਤੁਸੀਂ ਕਾਵੜੇ ਦੀ ਬਣਾਉਂਦੇ ਹੋ ਕਵਾੜੀਆਂ। ਅੱਜ ਮੈਂ ਲੈ ਗਿਆ ਨਟ, ਇਹਦਾ ਤਾਂ ਨਾ ਸੁਥਰਾ ਜਿਹਾ ਕਰਕੇ ਇੱਕ ਸਥਰਾ ਬਣਾ ਕੇ ਦਿਓ, ਪਤਾ ਲੱਗ ਜਾਂਦਾ ਤੁਹਾਡੀ ਕਾਰੀਗਰੀ ਦਾ। ਠੀਕ ਹੈ ਵੀਰੇ, ਬਣਾ ਦੇ, ਕੋਈ ਮਸਲਾ ਨਹੀਂ। ਉਸਤਾਦ ਜੀ ਇਹ ਵੀਆਈਪੀ ਟੋਈ ਜਿਹੜਾ ਬਣਦਾ ਇਹਦਾ ਬਣਾ ਦਿਓ। ਸ਼ਾਇਦ ਚਲੋ ਇੰਚੀ ਵਾਲਾ ਬਣਾ ਦੇ। ਇੰਚੀ ਵਾਲਾ ਬਣ ਜਾਏਗਾ ਨਾ ਇਹਦਾ? ਬਹੁਤ ਬਹੁਤ ਇੰਚੀ ਵਾਲਾ ਬਣਾ ਦਿਓ। Vale,